रहमान रहीम, अस्सलाम वालेकुम। कैसे मेरे बहन भाई? उम्मीद कर दिए कि मेरे बहन भाई सब खुश होंगे, आबाद होंगे। अल्लाह ताला मेरे बहन भाई ने खुश रखे, आबाद रखे। इसी प्यारी से दुआ देना लाई दे ब्लॉग दा कर दी आगाज। जिन्ना मेरे बहन भाई ने प्यारी बेटियां चैनल ने सब्सक्राइब नहीं किया, सब्सक्राइब कर लो, बैल का बटन प्रेस कर लो, ताकि आने वाली वीडियो पर वक्त मेरे बहन भाई तक पहुँचती रहे। अच्छा जी, अज का ब्लॉग इस तरह का। खाला होने जा रहे हैं घर वापसी, तो खाला हुणा नाश्ता दिता वा, बहने गप शप लाने, खाला हुणा की तैयारी करन दे। ते वीडियो दे नाल जुड़े रहना, बाकी जो भी सीन होया अपने भैन भाइयों नाल शेयर कर दे रहना। अच्छा जी, नाश्ता खाला हुणे कर लिया, खाला तैयारी है फिर से जवान जी। माशाल्लाह तैयारी है, तू भी बदल आ गया मेरे नाल। जी बदल भी आ गया, मौसम बड़ा खराब हो गया। हां बदल आ गया रात को, किस्मत वाले जितन आए से उतन भी मौसम प्यारा सी। आज चले, आज भी बहुत प्यारा। अबू भी केड़ा खाला रहन दिंदे सी तुहानू, अबू तो बाद वाद पहली दफा रह के चले तीन दिन, नहीं तो अबू तो रात भी नहीं सी रहन दिंदे। मरियम दा ते हले भी नहीं दिल करन दिया जाना। छोटे बेबी नाल इन्ना देर लगा सी बच्चियां दा। सारे बच्चे ने परेशान हो, मम्मा आंटी चल गई, आज नानी चल गई, सारे परेशान हो गए यार, क्योंकि सुबह उन्होंने इतना पता नहीं किन्ना ने जाना। हाँ जी, तेरे लग तो खैर ना कर ला पचावे ना कर तुझे ना विषय तभी ते भाई था हाथ को के दुकान में दुआ सलाम दे ते मारिया मुझे बेटी मुझे दे दुआ सलाम दे भी ऐसी इतने दूर खाने खाने पर आया कि तो साधु को ना मरियम बचपन बहुत ज्यादा रही है, चीज बहुत ज्यादा रही है, चाहे मारिया साधु को नहीं रही, आज के मारिया को रख रहा मरियम।
कल तो रख लिया सी बहुत मुश्किल कल तो वैसे मेरी दवाई लैन चले सी सवेरा बेटी के नाल ते रोके सी ते अज बदल बदल दे फेरे भन्ने लाउंदे पई आज तो दा ना फ्रेम पे तो कोई लग रही अपने रात नहीं बेचारी बैठ सकी मेरे भैन भाई दुआ करन खैर ना सू पवे दुध घर दा हो जावे जो छोटे बच्चे साल पूरा हो गया मेन मुल दुध लै लै के पींदे मुल नहीं दुध भी नहीं अच्छा होंदा ते लैम नहीं होंदा चलो मेहनत करदा भाई चलो अपना बद घर का दुद्ध हो जूगा मुल ना लैना पऊगा। हाँ जी दिहाड़े दुहरे तो भाई ने लैके रखी हुई चल इन भी चल घर का दुद्ध बच्चों का दुद्ध लैना बहुत मुश्किल तो बेचारी तो सोच बहुत हुई दवा करने मेरे भैन भाई खैर ना सूप पवे तो बारिश भी आने लग पी फालों बहुत गाली पई से इन्होंने जान की घर नहीं बेटा अज तो लाजमी जाना जाना ਅਸੀਂ ਹਜੇ ਨਾਸ਼ਤਾ ਕਰਕੇ ਤੇ ਦੁਪਹਿਰ ਦਾ ਖਾਣਾ ਲੱਗੀ ਬਣਾਉਣ ਤੇ ਆਮ ਦੁਪਹਿਰ ਦੇ ਖਾਣੇ ਜੇ ਬਣਾਉਣ ਲੱਗੀ ਚਿਕਨ ਟਿੰਡੇ ਤੇ ਸਾਡਾ ਮਾਮ ਮਸਜਿਦ ਦਾ ਮਸਜਿਦ ਵਾਲਾ ਉਹਦੀ ਘਰ ਵਾਲੀ ਉਸਤਾਦ ਨੇ ਮੋਲ ਪੈਣ ਗਈ ਹੋਈ ਕਿਤੇ ਘਰ ਨਹੀਂ ਹੈ ਤੇ ਉਸਤਾਦ ਨੇ ਫੋਨ ਕੀਤਾ ਸੀ ਸਾਜਿਦ ਭਾਈ ਨੂੰ ਮੇਰੇ ਘਰ ਮਹਿਮਾਨ ਹੁੰਦੇ ਆ ਦੋ ਤੇ ਰੋਟੀ ਬਣਾ ਦੇਣਾ ਤੇ ਉਹ ਲੱਗੀ ਮਹਿਮਾਨਾਂ ਵਾਸਤੇ ਬਣਾ ਚਿਕਨ ਤੇ ਟਿੰਡੇ ਹੋਰ ਮਸਾਲੇ ਕੱਢ ਲਏ ਟਮਾਟਰ ਮਿਰਚਾਂ ਦਾ ਪੇਸਟ ਕੱਢ ਲਿਆ ਟਮਾਟਰ ਮਿਰਚਾਂ ਕੱਢ ਲਈਆਂ ਸੋਰੀ ਅਦਰਕ ਲਸਣ ਸਬਜ਼ੀ ਮਿਰਚ ਕੁੱਟ ਲਈ ਪਿਆਜ਼ ਕੱਟ ਕੇ ਰੱਖ ਲਿਆ ਅਤੇ ਪਾਊਡਰ ਮਸਾਲੇ ਸਾਰੇ ਕੱਢ ਲਏ ਚਿਕਨ ਵਾਸ਼ ਕਰਕੇ ਰੱਖ ਲਿਆ ਘਿਓ ਸਾਡਾ ਹੋ ਗਿਆ ਗਰਮ ਹੁਣ ਮੈਂ ਐਡ ਕਰ ਦਿੰਦੀ ਪਿਆਜ਼ ਵਿੱਚ पूरे दिन ही अल्लाह करे खैर ना सू पवे दुध ही बहुत मुश्किल है क्योंकि दुध मुल लैके नहीं पिया जाता मुल लैके पीते दुध घर सू पवे मैं सुबह तुहाडे अगे भैन भाई अगे अपील करती सी हूँ माशाला 12 बजे सूपी है बच्ची दिती है माशाला ते ओ ना साद कोलो साजिद भाई गया सी गुड़दम कोलो गां नू देण वास्ते साजिद भाई नू गां नू ना देण वास्ते गुड़दम करान गया सी ते उस्ताद ने कहा भी तुहाडी साद नी घर नी हैगी ओ कही हुई है किते ते मेरे घर आए दो मेहमान ते शाम दोपहर दा खाना बना के देवी ते फिर भाई चिकन ते टिंडे लैके आया ओ चिकन टिंडे बनाउणी माशाला बच्ची साली सुई है ते गां सुई साडी ने बच्ची ਮਸਲਾ ਬਹੁਤ ਖੁਸ਼ੀ ਹੋਈ ਦੋਤੀ ਬਹੁਤ ਤੰਗੀ ਸੀ ਮਸ਼ੀਨ ਬੇਟਾ ਵੀ ਆ ਗਿਆ ਅੱਜ ਬੇਟੇ ਚਲ ਪਾਣੀ ਪੀਓ ਮੇਰਾ ਬੇਟਾ ਤੇ ਯੂਨੀਫਾਰਮ ਉਤਾਰ ਲਵੋ ਕੱਪੜੇ ਉਹੀ ਸੁਬਾਹ ਦੇ ਪਾ ਲਿਓ ਜਿਹੜੇ ਸੁਬਾਹ ਪਾਏ ਮੌਸਮ ਮਾਸ਼ਾਅੱਲਾ ਠੰਡਾ ਵਾ ਨਾ ਗਰਮੀ ਹੈ ਨਾ ਸਰਦੀ ਹੈ ਜਿਹੜੀ ਕਿ ਸੁਬਾਹ ਥੋੜੀ ਜਿਹੀ ਭੂਰ ਪਈ ਸੀ ਬਾਰਿਸ਼ ਹਲਕੀ ਹਲਕੀ ਬਾਰਿਸ਼ ਪਈ ਸੀ ਜਿਹਨੇ ਕਿ ਬਸ 5 ਮਿੰਟ ਪਈਆ ਕਰੀਆਂ ਫਿਰ ਉਸ ਤੋਂ ਬਾਅਦ ਬੱਦਲ ਵਾਈ ਆ ਤੇ ਹਵਾ ਠੰਡੀ ਠੰਡੀ ਚੱਲ ਗਈ ਸੀ ਦਾ ਹਾਲ ਬਤਾ ਸੁਣਾ ਫਿਰ ਕੀ ਕਰ ਗਈ ਸੀ ਆ ਰੂਪਾ
ਬਾ ਚਲਦੀ ਤੇ ਅੱਗੇ ਦਾ ਅੱਗੇ ਦਾ ਸੇਕ ਸਿੱਧਾ ਚਿਹਰੇ ਨੂੰ ਆਉਂਦੇ ਆ ਹਾਂਜੀ ਮੰਮਾ ਜੀ ਕੱਪੜੇ ਕੱਪੜੇ ਉਹ ਤੇ ਬੇਟਾ ਤੇ ਕਿੰਨੀਆਂ ਦੇ ਟੰਗਿਆ ਬਲੈਕ ਸੂਟ ਪਾ ਲਾ ਬੱਚੀ ਦੇਖੀ ਆ ਆ ਜਮਸ਼ੇਦ ਅਲੀ ਬੱਚੀ ਦੇਖੀ ਆਪਣੀ ਗਾਂ ਸੂਈ ਆ ਹਾਂਜੀ ਮੰਮਾ ਗਾਂ ਸੂਈ ਬੱਚੀ ਦੇਖੀ ਹਾਂਜੀ ਸੋਹਣੀ ਆ ਹਾਂਜੀ ਘਰ ਦਾ ਦੁੱਧ ਹੋ ਗਿਆ ਕਹਿੰਦਾ ਸੀ ਰੋਜ਼ ਮੰਮਾ ਬਾਜੀ ਦੁੱਧ ਪਿੰਦੀ ਮੈਨੂੰ ਵੀ ਬੜੀ ਚਲਦੀ ਪਈ ਇਸ ਵਾਸਤੇ ਬਾਜੀ ਪਿੰਦੀ ਤੇ ਬੇਟਾ ਗਾਂ ਸੂਣ ਵਾਲੀ ਆਪਣੀ ਤੱਲਾ ਸਾਲਾ ਘਰ ਦਾ ਦੁੱਧ ਦਊਗਾ ਫੇਰ ਪੀਊ ਤੇ ਅੱਲਾ ਦਾ ਸ਼ੁਕਰ ਆ ਅਲਹਮਦੁਲਿਲਾ ਅੱਲਾ ਤਾਲਾ ਦੋਤੀ ਕਮੀ ਨਾ ਕਿਸੇ ਨੂੰ ਦਵੇ ਹਰ ਕਿਸੇ ਨੂੰ ਅੱਲਾ ਤਾਲਾ ਦੇ ਤੇ ਮਾਸ਼ਾਅੱਲਾ ਖੈਰ ਅੱਲਾ ਜੀ ਬੱਚੀ ਜਿੱਤੀ ਗਾ ਤੇ ਆਪਣੇ ਘਰ ਭਾਈਆਂ ਨਾਲ ਸ਼ੇਅਰ ਕਰੂੰਗੀ ਖਾਣੇ ਤੋਂ ਫਾਰਗ ਹੋ ਲਵਾਂ ਤੇ ਫਿਰ ਬੱਚੀ ਆਪਣੇ ਘਰ ਭਾਈਆਂ ਨੂੰ ਦਊਂਗੀ ਬਾਕੀ ਵੀਡੀਓ ਦੇ ਨਾਲ ਜੁੜਾ ਰਹਿਣਾ ਬਾਕੀ ਜੋ ਵੀ ਸੀਨ ਹੋਇਆ ਆਪਣੇ ਭੈਣ ਭਾਈਆਂ ਨੂੰ ਸ਼ੇਅਰ ਕਰਦੇ ਰਹੋ ਅੱਛਾ ਜੀ ਪਿਆਜ਼ ਸਾਡੇ ਹੋ ਗਏ ਬਰਾਉਨ ਹੁਣ ਮੈਂ ਐਡ ਕਰ ਦਿੰਦੀ ਚਿਕਨ ਚਿਕਨ ਐਡ ਕਰਕੇ ਥੋੜੀ ਜਿਹੀ ਫਰਾਈ ਕਰ ਲੈਣੀ चिकन नू अच्छी तरह फ्राई कर लेने चिकन की अच्छी तरह बनाई होगी हम ऐड कर दी टमाटर मिर्च अदरक लहसुन का पेस्ट पाउडर मसाले ऐड करके हल्की जी बनाई कर लेने थोड़ा पानी हल्का जहा ऐड करके अच्छी तरह बनाई कर लेनी मसाले पाउडर मसाले सारे ऐड करके अदरक लहसुन का पेस्ट टमाटर मिर्चा पाउडर मसाले सारे ऐड कर दिए अच्छी तरह बनाई कर लेनी अच्छा जी चिकन साडा हो गया चिकन की अच्छी तरह बनाई कर ली हूँ मैं ऐड कर देनी टिंडे टिंडे गोश्त बना रही ਬਾਈ ਨੂੰ ਕਿਹਾ ਸੀ ਗੋਸ਼ ਤਿੰਨ ਦੇ ਗੋਸ਼ਤ ਲਈ ਤਿੰਨ ਦੇ ਲਿਆ ਤੇ ਫਿਰ ਬਾਈ ਕਹਿੰਦਾ ਸਾਗ ਨੂੰ ਰੋਟੀ ਕੋਲ ਮਹਿਮਾਨ ਉਹਨਾਂ ਦੇ ਘਰ ਆਣੇ ਗੋਸ਼ਤ ਵਿੱਚ ਚਿਕਨ ਪਾ ਲੈਣੇ ਫਿਰ ਚਿਕਨ ਐਡ ਕਰ ਲਿਆ ਚਿਕਨ ਵਿੱਚ ਪਾ ਲਿਆ ਮਾਸ਼ਾਅੱਲਾ ਸ਼ੋਰ ਵਾਲਾ ਵੀ ਨਹੀਂ ਸੀ ਠੀਕ ਮਹਿਮਾਨਾਂ ਨੇ ਖਾਣਾ ਸੀ ਪਿੰਡ ਦਾ ਮਾਸ਼ਾਅੱਲਾ ਮਾਂ ਮਸਜਿਦ ਤੇ ਮਹਿਮਾਨ ਉਹਦੇ ਘਰ ਆਏ ਨੇ ਕਿਹਾ ਤੁਹਾਡੀ ਬਾਜੀ ਨਹੀਂ ਆਇਆ ਤੇ ਰੋਟੀ ਦੁਪਹਿਰ ਦੀ ਮਹਿਮਾਨ ਮੇਰੇ ਉਹਨੇ ਬਣਾ ਦਿੱਤੀ ਤੇ ਬਾਈ ਕਹਿੰਦਾ ਚਲੋ ਬਣਾ ਦਿਓ ਹੁਣ ਟਿੰਡੇ ਐਡ ਕਰਤੇ ਹੁਣ ਅੱਛੀ ਤਰ੍ਹਾਂ ਚਿਕਨ ਦੀ ਪਹਿਲਾਂ ਬਣਾ ਫਰਾਈ ਕੀਤਾ ਪਾਊਡਰ ਮਸਾਲੇ ਭੁੰਨੇ ਅੱਛੀ ਤਰ੍ਹਾਂ ਹੁਣ ਟਿੰਡੇ ਐਡ ਕਰਤੇ ਹੁਣ ਅੱਛੀ ਤਰ੍ਹਾਂ ਭੁੰਨ ਲੈਣੀ ਬੇਟੇ ਬੋਟੀਆਂ ਬੋਟੀ ਖਾਣੀ ਮੇਰੀ ਜਾਨ ਨੇ ਸਾਮੀਓ ਬੇਟੀ ਮੇਰੇ ਕੋਲ ਆਈ ਮੰਮਾ ਇਹ ਕੀ ਹੈ ਮੈਂ ਕਿਹਾ ਬੋਟੀਆਂ ਆਈ ਆਈ ਜਮਸ਼ੇਦ ਬੇਟਾ ਵੀ ਆ ਗਿਆ ਕਿ ਚਲੋ ਖੇਡੋ ਬੇਟਾ ਚਿਕਨ ਦੀ ਸਬਜ਼ੀ ਐਡ ਕਰਕੇ ਟਿੰਡੇ ਅੱਛੀ ਤਰ੍ਹਾਂ ਬਣਾਈ ਕਰ ਲੈਣੇ ਚਿਕਨ ਫਰਾਈ ਕਰਕੇ ਪਾਊਡਰ ਮਸਾਲੇ ਸਬਜ਼ੀ ਐਡ ਕਰਕੇ ਟਿੰਡੇ ਐਡ ਕਰਕੇ ਬਣਾਈ ਕਰ ਲਈ ਹੁਣ ਮੈਂ ਐਡ ਕਰ ਦਿੰਦੀ ਥੋੜ੍ਹਾ ਜਿਹਾ ਪਾਣੀ ਇੰਨਾ ਕੁ ਐਡ ਕਰ ਦਿੰਦੀ ਪਾਣੀ ਥੋੜ੍ਹਾ ਜਿਹਾ ਜਿੰਨੀ ਗੋਸ਼ਤ ਚਿਕਨ ਟਿੰਡੇ ਗਲ ਜਾਣ ਚਿਕਨ ਤਾਂ ਫਰਾਈ ਕਰਦੇ ਹੋ ਗਿਆ ਹੋਣਾ ਸਬਜ਼ੀ ਹੈ ਟਿੰਡੇ ਥੋੜ੍ਹੇ ਜਿਹੇ ਹੋ ਜਾਣਗੇ ਗਲ ਜਾਣ ਉਸਤਾਦ ਨੇ ਫਿਰ ਕਿਉਂਕਿ 2 ਵਜੇ ਅਜ਼ਾਨ ਹੁੰਦੀ ਹੈ ਨਮਾਜ਼ ਪੜ੍ਹਾਉਣੀ ਹੈ ਅਜ਼ਾਨ ਦੇਣੀ ਇਸ ਵਾਸਤੇ ਉਹਨੇ ਕਿਹਾ ਵੀ 1 ਵਜੇ ਮੇਰੀ ਰੋਟੀ ਭੇਜ ਦੀ ਫਿਰ ਮਸਜਿਦ 'ਚ ਨਮਾਜ਼ ਪੜ੍ਹਾਉਣਗੇ ਅਜ਼ਾਨ ਦੇਣਗੇ ਜ਼ਹਿਰ ਉਹਨਾਂ ਨੇ 1 ਵਜੇ ਕਿਹਾ ਆਟਾ ਗੁੰਨ ਕੇ ਰੱਖ ਲਿਆ ਫਿਰ ਇੱਥੇ ਸਾਲਣ ਵੀ ਤਿਆਰ ਹੋ ਚੱਲਾ ਰੋਟੀ ਬਣਾਉਣੀ ਫਿਰ ਸਾਦਾਂ ਨੂੰ ਭੇਜ ਦੇ ਵੀਡੀਓ ਦੇ ਨਾਲ ਜੁੜੇ ਰਹਿਣਾ ਬਾਕੀ ਜੋ ਵੀ ਸੀਨ ਹੋਇਆ ਆਪਣੇ ਭੈਣ ਭਾਈ ਸਾਦ ਨੂੰ ਮਾਂ ਮਸਜਿਦ ਨੂੰ ਖਾਣਾ ਭੇਜਤਾ ਜ਼ਾਨ ਤੋਂ ਪਹਿਲੇ ਪਹਿਲੇ ਭੇਜਤਾ ਸੀ ਕਿਉਂਕਿ ਉਹਨਾਂ ਨੇ ਨਮਾਜ਼ ਪੜ੍ਹਾਉਣੀ ਸੀ ਜਮਾਤ ਕਰਾਉਣੀ ਸੀ ਅਤੇ ਮਾਂ ਮਸਜਿਦ ਨੂੰ ਭੇਜ ਕੇ ਉਸਤਾਦ ਨੂੰ ਅਤੇ ਬੱਚਿਆਂ ਨੂੰ ਹੁਣ ਖਾਣਾ ਦਿੱਤਾ ਬੱਚੇ ਖਾ ਰਹੇ ਸਾਰੇ ਹੁਣ ਅਸੀਂ ਆਪ ਖਾਂਦੇ ਨਾਲੇ ਜ਼ਾਨ ਹੋ ਗਈ ਨਮਾਜ਼ ਪੜ੍ਹਦੇ ਵੀਡੀਓ ਦੇ ਨਾਲ ਜੁੜੇ ਰਹਿਣਾ ਬਾਕੀ ਜੋ ਵੀ ਸੀਨ ਹੋਇਆ ਆਪਣੇ ਭੈਣ ਭਾਈਆਂ ਨਾਲ ਸ਼ੇਅਰ ਕਰਦੇ ਰਹਾਂ ਬੇਟੀ ਵੀ ਬਹੁਤ ਖੁਸ਼ ਆ ਬੱਚੀ ਮਾਸ਼ਾਅੱਲਾ ਬਹੁਤ ਪਿਆਰੀ ਆ ਬਹੁਤ ਸਿਹਤਮੰਦ ਆ
ਮਾਸ਼ਾਅੱਲਾ ਬਹੁਤ ਪਿਆਰੀ ਹੈ ਤੇ ਗਾਂ ਮਾਸ਼ਾਅੱਲਾ ਸਾਡੀ ਸੁੱਤੀ ਹੈ ਤੇ ਦੁੱਧ ਚੋਣ ਲੱਗੇ ਸੀ ਚੱਡੇ ਤੇ ਸੋਜ ਬਹੁਤ ਜ਼ਿਆਦਾ ਵਾ ਤੇ ਸੋਜ ਦੀ ਵਜ੍ਹਾ ਨਾਲ ਜੀ ਸੋਜ ਬਹੁਤ ਜ਼ਿਆਦਾ ਦੇ ਸਾਡੇ ਮੇਰੇ ਭੈਣ ਭਾਈ ਸੋਜ ਬਹੁਤ ਜ਼ਿਆਦਾ ਸੋਜ ਦੀ ਵਜ੍ਹਾ ਤੋਂ ਨਾ ਉਹਨੇ ਬੜਾ ਤੇ ਅੰਦਰ ਸੋਜ ਦੀ ਵਜ੍ਹਾ ਤੋਂ ਉਹਨੇ ਦੁੱਧ ਵੀ ਨਹੀਂ ਪਾਇਆ ਬਲਕੇ ਚੁਮਣਾ ਤੇ ਦੂਰਾ ਨੇ ਨਾ ਬੱਚੇ ਨੂੰ ਵੀ ਬੱਚੀ ਨੂੰ ਵੀ ਦੁੱਧ ਪਿਲਾਇਆ ਤੇ ਕਦੇ ਸੋਜ ਆ ਸੋਜ ਦੀ ਵਜ੍ਹਾ ਤੋਂ ਨਾ ਉਹਦੇ ਨਾ ਕੀ ठीक हो जूगी दवाई दवाई देन दे डॉक्टर ने टीके वगैरह भी लाए इंशाल्लाह ठीक हो जूगी दोगे इंशाल्लाह मैं अपने घर भाइयों ने शेयर करा सादी कार सूफी माशाल्लाह घर का दुध आ गया मुल ला के पी पी के थक गए बहुत औखा सी मुल ला के पीना ते अल्लाह ने घर का देता दुध अल्लाह का शुक्र अलहमदुल्ला नार किसे न दवे ते बाकी वीडियो साडी लंबी होंदी वीडियो दा इत्थे कर दी गई सी साडी अज दी वीडियो अगर मेरे भैन भाइयों नु पसंद आवे लाइक और शेयर करियो दुआवां च अपनी भैन नु याद रखियो मेरी दुआ मेरे भैन भाइयों नाल आ मिलावे नेक्स्ट वीडियो नाल अल्लाह हाफिज़।